स्वागत है किसान वीरो तुहाडा यूट्यूब चैनल सिदक डेयरी फार्मिंग दे विच। किसान वीरो अज जिहड़ी वीडियो बना रहे हैं सिर्फ शौक वास्ते जां इह कह लो भी इस चीज़ नू इस वीडियो नू एक रिकॉर्ड के तौर पर लंबी उम्र के दोस्तों क्योंकि यादा जिहड़ियां संभालणियां वो एक जरिया बन जाता है इस तरह वीडियो बना के रखियां होण तो जो आप अगे एज अपनी वधदी है तो वार वार देखण वो दिन याद करन नू जी करदा जिहड़े चंगे दिन हुंदे आ। इस वीडियो दे विच दोस्तों एक झोटी जिहड़ी फुल रिकॉर्ड वाली है गल्लां बातां हालांकि इहदे मालक दे नाल बाई ना करांगे चंगा रिकॉर्ड पहले सूए दा इहने बनाया ते इह दोस्तों झोटी बाई ने आपदे एक मित्र प्यारे नू गिफ्ट कीती है। हालांकि दोस्तों जिहड़ियां चंगीआं मझां जां चंगीआं झोटीआं अज दे टाइम च उहनां दी कीमत मूंह मंगवी मिल जांदी है पर वड्डी गल आ महंगाई दे जमाने च एक दोस्ती वास्ते एक लिहाज वास्ते आपदे कोलों कीमती चीज़ जिहड़ी हैगी उह किसी नूं गिफ्ट कर देनी तां कि उहदे कोल वी जिहड़ी नसल चंगी बन सके। सो आओ आपां बाई जुरां नाल गल्लां बातां करदे हां शौक वजों वीडियो बना रहे हां दोस्तों चंगी लगी फुल वेख लो नहीं तो यह एक सबूत दे जां एक रिकॉर्ड के तौर पर असी आपदे चैनल दे उत्ते इहनूं संभालणा उहदे लई इह वीडियो अपलोड करांगे। आओ बाई जुरां नाल गल्लबात करदे हां। बाई सति श्री अकाल। सति श्री अकाल बाई जी। ਬਾਈ ਜੀ ਦੋਨੇ ਇੱਕ ਇੱਕ ਵਾਰ ਆਪਣਾ ਨਾਮ ਦੱਸ ਦਿਓ ਬਾਈ ਆਪਣਾ ਨਾਮ। ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ। ਬਲਜਿੰਦਰ ਪਿੰਡ ਵੜੈਂਗ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਠੀਕ ਹੈ ਤੇ ਬਾਈ ਜੀ ਆਪਣਾ ਨਾਮ ਦੱਸ। ਸਤਨਾਮ ਸਿੰਘ ਬਰਾੜ ਪਿੰਡ ਖਾਰਾ ਜ਼ਿਲ੍ਹਾ ਫਰੀਦਕੋਟ। ਠੀਕ ਹੈ ਸਤਨਾਮ ਬਾਈ ਪਹਿਲਾਂ ਤੇਰੇ ਤੋਂ ਮੈਂ ਇਸ ਝੋਟੀ ਦਾ ਰਿਕਾਰਡ ਜ਼ਰੂਰ ਪੁੱਛਣਾ ਚਾਹੂੰਗਾ ਇਹ 91 ਸੂਏ ਸੂਈ ਵੀ ਹੈ। ਇਹ 1 ਸੂਆ ਸੂਈ ਹੈ ਜੀ। ਠੀਕ ਹੈ ਜਿਸ ਸੂਏ ਲਈ ਗੱਬਣਾ 3 ਮਹੀਨੇ ਦੇ ਬਾਕੀ ਹੈ। 7 ਮਹੀਨਿਆਂ ਦੀ ਗੱਬਣਾ ਹੋਣੀ। 7 ਮਹੀਨਿਆਂ ਦੀ ਗੱਬਣਾ। ਠੀਕ ਹੈ 4 ਦੰਦ ਆਈ ਇਸ ਟਾਈਮ। ਇਸ ਟਾਈਮ 4 ਦੰਦ ਹੈ ਜਦੋਂ ਇਹ ਪਹਿਲੇ ਸੂਏ ਸੂਈ ਸੀ ਉਦੋਂ ਉਮਰ ਕਿੰਨੀ ਸੀ? ਉਦੋਂ ਇਹ ਦੰਦ ਤੋੜੇ ਸੀ ਇਹਨੇ ਦੰਦ ਖੀਰੀ ਜਾਣੋ। ਹਜੇ ਦੰਦ ਕੱਢੇ ਨਹੀਂ ਸੀ। ਹਾਂ ਨਹੀਂ ਕੱਢੇ ਸੀ। ਠੀਕ ਹੈ ਤੇ ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ ਕਿੰਨਾ ਦੁੱਧ? ਦੁੱਧ ਦਾ ਜਿਹੜਾ ਸਰਕਾਰੀ ਚੋਈ ਵਿੱਚ ਹੈਗਾ ਜੀ 16 ਕਿਲੋ 693 ਗ੍ਰਾਮ। ਠੀਕ ਹੈ। ਬਾਕੀ 17 ਪਲੱਸ ਹੀ ਚੱਲਦੀ ਰਹੀ ਹੈ ਜੀ। ਠੀਕ ਹੈ 16 ਕਿਲੋ 693 ਗ੍ਰਾਮ ਬਲਾਕ ਲੈਵਲ ਦੀ ਚੋਈ ਜਿਹਨੇ ਦਿੱਤਾ। ਪੱਧਰ ਦੀ ਚੋਈ ਵਿੱਚ ਇਹਦਾ ਰਿਕਾਰਡ ਹੈ। ਠੀਕ ਹੈ। ਕੀਰੀਆਂ 'ਚ ਸ਼ਾਇਦ ਮੇਰੇ ਖਿਆਲ ਨਾਲ ਫਸਟ ਹੀ ਹੋਊਗੀ। ਠੀਕ ਹੈ ਤੇ ਬਾਈ ਇੱਕ ਇਹ ਦੱਸੀ ਵੀ ਇਹਦਾ ਜਿਹੜਾ ਫਾਦਰ ਹੈ ਇਹਦਾ ਪਿਓ ਆ ਇਸ ਝੋਟੀ ਦਾ ਉਹ ਕਿਹੜਾ ਥਾਂ ਹੈ? ਇਹ ਹੈ ਜੀ MX88 ਬੋਲਦੀ। MX88 HLDB ਦਾ ਸੀ। ਹਾਂਜੀ। ਠੀਕ ਹੈ ਹੁਣ ਇਹ ਗੱਬਣ ਕਿਹੜੇ ਤੋਂ? ਇਹ B1330 ਤੋਂ ਗੱਬਣ ਹੈ ਜੀ। B1330 ਤੋਂ ਅੱਗੇ ਗੱਬਣ। ਹਾਂਜੀ ਠੀਕ ਹੈ। ਦੋਸਤੋ ਝੋਟੀ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਬਾਈ ਦੀ ਚੈਨਲ ਉੱਤੇ ਅਪਲੋਡ ਕੀਤੀ ਉਹਦੇ 'ਚ ਵੀ ਦਿਖਾਈ ਹੈ ਐਕਸਟਰਾਆਰਡਨਰੀ ਹਜੇ 4 ਦੰਦ ਹੋਣ ਹੋਈ ਹੈ ਹੁਣੇ ਦੋਸਤੋ ਡਰਾਈ ਹੈ 7 ਮਹੀਨਿਆਂ ਦੀ ਗੱਬਣ 3 ਮਹੀਨੇ ਬਾਕੀ ਹੈ ਬਾਕੀ ਇਹ ਬਾਈ ਜੀ ਹੋਰਾਂ ਨੇ ਅੱਗੇ ਆਪਦੇ ਇੱਕ ਦੋਸਤ ਨੂੰ ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਦਿੱਤਾ ਬਲਜਿੰਦਰ ਵੜੈਂਗ ਉਹਨਾਂ ਨੂੰ ਇਹਨਾਂ ਨੇ ਇਹ ਗਿਫਟ ਕਰਨੀ। ਬਾਈ ਇਹ ਝੋਟੀ ਫਿਰ ਹੁਣ ਆਪਾਂ ਬਾਈ ਨੂੰ ਬਲਜਿੰਦਰ ਨੂੰ ਵੇਚ ਰਹੇ ਆ ਜਾਂ ਗਿਫਟ ਹੀ ਕਰਨੀ ਹੈ? ਇਹਨੂੰ ਗਿਫਟ ਹੀ ਜਾਣੋ ਜੀ ਕਿਉਂਕਿ ਇਹੋ ਜਿਹੇ ਜਾਨਵਰਾਂ ਦੀ ਕੀਮਤ ਨਹੀਂ ਪੂਰੀ ਹੋ ਸਕਦੀ। ਠੀਕ ਹੈ ਜੇ ਆਪਾਂ ਕਹੀਏ ਵੀ ਇਹਦੀ ਕੋਈ ਆਪਾਂ ਕੀਮਤ ਲਾ ਕੇ ਇਹਦਾ ਉਹ ਹੈ ਨਹੀਂ ਸਿਸਟਮ ਇਹ ਗਿਫਟ ਹੀ ਜਾਣੋ। ਠੀਕ ਹੈ ਗਿਫਟ ਹੀ ਕਰ ਰਹੇ ਆ। ਠੀਕ ਹੈ ਬਲਜਿੰਦਰ ਬਾਈ ਆਪਾਂ ਨੂੰ ਫਿਰ ਇਹ ਝੋਟੀ ਹੁਣ ਮਿਲ ਰਹੀ ਹੈ ਕੀ ਆਪਾਂ ਮਤਲਬ ਅੱਗੇ ਦਾ ਇਹਦਾ ਫਿਊਚਰ ਪਲੈਨਿੰਗ ਕੀ ਬਣਾ ਕੇ ਚੱਲ ਰਹੇ ਆ? ਇੱਕ ਤਾਂ ਜੀ ਮੈਂ ਬਹੁਤ ਬਹੁਤ ਵੀਰ ਦਾ ਧੰਨਵਾਦ ਕਰਦਾ ਸਤਨਾਮ ਬਾਈ ਦਾ। ਬਈ ਇਹਨਾਂ ਨਾਲ ਮੇਰੇ ਜੀ ਦੋਸਤੀ ਪਈ ਨੂੰ ਕੋਈ 2 ਸਾਲ ਹੀ ਹੋਏ ਆ। ਜਿਸ ਤਰ੍ਹਾਂ ਮੰਨ ਲਓ ਬਈ ਸੀਮਨ ਦੇ ਥਰੂ ਹੀ ਦੋਸਤੀ ਪਈ ਸੀਗੀ। ਠੀਕ ਹੈ। AI ਕਰਨ ਆਉਂਦੇ ਸੀ ਉਥੋਂ ਮੰਨ ਲਓ ਬਈ ਮੇਲਿਆਂ ਤੇ ਜਾਣ ਲੱਗ ਪਏ ਚੰਗੀ ਲਿਹਾਜ ਬਣ ਗਈ ਤਾਂ ਮੈਨੂੰ ਵੀ ਆਏ ਸੀ ਬਈ ਆਪਣੇ ਘਰੇ ਵੀ ਇੱਕ ਚੰਗਾ ਜਾਨਵਰ ਹੋਵੇ ਤੇ ਜੇ ਆਪਾਂ ਅੱਜ ਤੋਂ ਕੋਸ਼ਿਸ਼ ਕਰਨ ਲੱਗੇ ਤਾਂ ਕੋਈ 5-4 ਸਾਲ ਲੱਗ ਜਾਂਦੇ ਆ ਚੰਗਾ ਜਾਨਵਰ ਲੱਗ ਜਾਂਦੇ ਬਈ। ਤੇ ਇਹ ਆਂਦੇ ਵੀਰਾਂ ਦੇ ਆਂਦੇ ਬਈ ਅਸੀਂ ਤੁਹਾਨੂੰ ਝੋਟੀ ਬਈ ਗਿਫਟ ਕਰ ਦਿੰਦੇ ਆ ਤੁਸੀਂ ਸੰਭਾਲ ਲਓ ਤੇ ਗਾਂ ਤੁਹਾਡੇ ਕੋਲ ਵੀ ਚੰਗੇ ਜਾਨਵਰ ਮੰਨ ਲਓ ਵੀ ਤਿਆਰ ਹੋ ਜਾਣਗੇ। ਮੈਂ ਬਾਈ ਨੂੰ ਆਖਿਆ ਮੈਂ ਕਿਹਾ ਤੁਸੀਂ ਕੀਮਤ ਦੱਸੋ ਵੀ ਜੋ ਕੀਮਤ ਲੈਣੀ ਆ ਮੈਂ ਬਈ ਇਹਦੀ ਕੀਮਤ ਉਨੀ ਦਾ ਕਰ ਦਾਂਗੇ ਤੇ ਪਰ ਨਹੀਂ ਵੀਰ ਨੇ ਕੋਈ ਮੈਨੂੰ ਕੀਮਤ ਨਹੀਂ ਫੜੀ ਕਿ ਮੇਰੇ ਤੋਂ ਠੀਕ ਹੈ ਮਤਲਬ ਤੁਹਾਨੂੰ ਇੱਕ ਗਿਫਟ ਹੀ ਦਿੱਤਾ ਹੈ। ਹਾਂ ਗਿਫਟ ਦੇ ਤੌਰ ਤੇ ਦਿੱਤੀ ਹੈ ਜੀ। ਠੀਕ ਹੈ ਤੇ ਬਾਕੀ ਅਗਲਾ ਮੰਨ ਲਓ ਬਈ ਇਹ ਆ ਵੀ ਇਹਦੀ ਇੱਕ ਚੰਗੀ ਸੰਭਾਲ ਰੱਖਾਂਗੇ ਬਈ ਆਉਣ ਵਾਲੇ ਟਾਈਮ ਦੇ ਵਿੱਚ ਬਈ ਜੋ ਚੰਗੇ ਬੱਚੇ ਪੈਦਾ ਹੋਣ ਤੇ ਕਿਹ ਜਿਸ ਤਰ੍ਹਾਂ ਇਹਨੇ ਮੰਨ ਲਓ ਬਈ ਪਹਿਲੇ ਸੂਏ ਬਹੁਤ ਵਧੀਆ ਦੁੱਧ ਦਾ ਪ੍ਰਦਰਸ਼ਨ ਵਿਖਾਇਆ ਤੇ ਅਗਲੇ ਸੂਏ ਵੀ ਬਈ ਉਸੇ ਤਰ੍ਹਾਂ ਹੀ ਅਸੀਂ ਸਾਨੂੰ ਉਮੀਦ ਆ ਬਈ 20 ਪਲੱਸ ਚੱਲੇ ਇਹ 20 ਪਲੱਸ ਚੱਲੇ ਤੇ ਫਿਰ ਇਹਨੂੰ ਆਪਾਂ ਮੇਲਿਆਂ ਦਾ ਵੀ ਸ਼ੌਂਕ ਹੈਗਾ ਨਾਲ। ਹਾਂਜੀ ਮੇਲਿਆਂ ਦਾ ਪੂਰਾ ਸ਼ੌਂਕ ਹੈ ਉਸੇ ਕਰਕੇ ਮੰਨ ਲਓ ਬਈ ਮਿਹਨਤ ਕਰ ਰਹੇ ਆ ਬਈ ਆਉਣ ਵਾਲੇ ਟਾਈਮ ਦੇ ਵਿੱਚ ਕਿਉਂਕਿ ਪਸ਼ੂ ਹੀ ਬੰਦੇ ਦਾ ਇੱਕ ਨਾਮ ਬਣਾਉਂਦੇ ਆ ਜੀ। ਸਹੀ ਹੈ। ਜੇ ਆਪਾਂ ਕੋਈ ਪਸ਼ੂ ਨੂੰ ਚੰਗੇ ਨੂੰ ਸੰਭਾਲਾਂਗੇ ਤਾਂ ਜੇ ਕੋਈ ਮੇਲਿਆਂ ਦੇ ਵਿੱਚ ਚੈਂਪੀਅਨ ਬਣਦਾ ਜਾਂ ਜਿਵੇਂ ਮੰਨ ਲਓ ਬਈ ਕਿਸੇ ਤਰ੍ਹਾਂ ਦਾ ਵੀ ਕੋਈ ਨਾਮ ਲੈਂਦਾ ਪਸ਼ੂ ਜਾਂ ਦੁੱਧ ਚਵਾਈ ਚ ਲੈਂਦਾ ਤੇ ਉਹ ਬੰਦੇ ਦਾ ਇੱਕ ਵਧੀਆ ਨਾਮ ਬਣ ਜਾਂਦਾ ਹੈ ਬਿਲਕੁਲ। ਇਹ ਜਿਹੜੇ ਅਸਲ ਚ ਨਾਮ ਹੈ ਉਹ ਪਸ਼ੂ ਦੀ ਤਾਂ ਚਲੋ ਸੇਵਾ ਹੀ ਕਰਦੇ ਆਪਾਂ ਮਿਲਦੇ ਤਾਂ ਉਹਦੇ ਮਾਲਕ ਨੂੰ ਹੀ ਹੈ ਹਨਾ। ਹਾਂਜੀ ਉਹਦੇ ਨਾਲ ਹੀ ਰਹਿਣੇ ਉਹਦੇ ਨਾਲ ਜੁੜ ਜਾਂਦੇ ਆ ਵੀ ਇਹ ਚੈਂਪੀਅਨ ਬਰੀਡਰ ਹੈ ਜਾਂ ਇਹਦੇ ਕੋਲ ਪਸ਼ੂ ਚੰਗੇ ਆ। ਹਾਂਜੀ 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 ਕਿਉਂਕਿ ਨਾ ਤਾਂ ਪੈਸਾ ਬੰਦੇ ਦਾ ਨਾਮ ਬਣਾਉਂਦਾ ਜੀ ਨਾ ਜ਼ਮੀਨ ਜਾਇਦਾਦਾਂ ਤੇ ਜਿੰਨਾ ਨਾਮ ਪਸ਼ੂ ਬਣਾਉਂਦੇ ਆ ਜੀ ਪਸ਼ੂ ਬਣਾਉਂਦੇ। ਹਾਂਜੀ ਤੇ ਜੇ ਆਪਾਂ ਮਿਹਨਤ ਕਰੀਏ ਤਾਂ ਆਪਾਂ ਵੀ ਮੰਨ ਲਓ ਵੀ ਗਿਣੇ ਚੁਣੇ ਬੰਦਿਆਂ ਚੋਂ ਆ ਸਕਦੇ ਆ। ਸਹੀ ਹੈ ਲੋੜ ਹੈ ਇਸ ਪਾਸੇ ਧਿਆਨ ਦੇਣ ਦੀ। ਹਾਂਜੀ ਹਾਂਜੀ ਬਹੁਤ ਧਿਆਨ ਦੇਣ ਦੀ ਲੋੜ ਹੈ ਜੀ। ਦੋਸਤੋ
ਵਾਕਈ ਇਹ ਜਿਹੜੀਆਂ ਮਹਿੰਗੀਆਂ ਝੋਟੀਆਂ ਜਾਂ ਚੰਗੇ ਦੁੱਧ ਦੇ ਰਿਕਾਰਡ ਵਾਲੀਆਂ ਖਰੀਦਣੀਆਂ ਬਹੁਤ ਔਖੀਆਂ, ਪੈਸਾ ਦੇ ਕੇ ਪੈਸਾ ਭਰ ਕੇ ਇਹਨਾਂ ਨੂੰ ਖਰੀਦਣਾ ਬਹੁਤ ਔਖਾ। ਪਰ ਇੱਕ ਗੱਲ ਇਸ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੋਸਤੋ ਕਹਿ ਦਿੰਦਾ, ਝੋਟੀ ਖਰੀਦਣ ਨਾਲੋਂ ਵੱਧ ਪੈਸਾ ਲਾਉਣ ਨਾਲੋਂ ਦੋਸਤੋ ਜੇ ਕਿਤੇ ਤੁਸੀਂ ਸੀਮਣ ਉੱਤੇ ਇਨਵੈਸਟਮੈਂਟ ਜ਼ਿਆਦਾ ਕਰ ਦਿਓ, ਪਸ਼ੂ ਮਹਿੰਗਾ ਖਰੀਦਣ ਦੀ ਬਜਾਏ ਸੀਮਣ ਮਹਿੰਗਾ ਖਰੀਦ ਲਓ, ਤਾਂ ਗਰੰਟੀ ਹੈ ਦੋਸਤੋ ਥੋੜ੍ਹਾ ਟਾਈਮ ਜ਼ਰੂਰ ਲੱਗੂਗਾ ਪਰ ਪਸ਼ੂ ਤੁਹਾਡੇ ਕੋਲ ਚੈਂਪੀਅਨ ਹੀ ਬਣਨਗੇ, ਚੰਗੇ ਦੁੱਧ ਵਾਲੇ ਬਣਨਗੇ। ਇਹਦਾ ਸਬੂਤ ਸਾਹਮਣੇ ਤੁਸੀਂ ਝੋਟੀਆਂ ਦੇਖ ਰਹੇ ਹਾਂ, ਸਾਰੇ ਪਸ਼ੂ ਬਾਈ ਦੇ ਕੋਲ ਚੰਗੇ ਆ। ਵੀਡੀਓ ਇਹਨਾਂ ਦੀ ਚੈਨਲ ਉੱਤੇ ਪਹਿਲਾਂ ਵੀ ਅਪਲੋਡ ਹੈ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉਹਦੇ 'ਚ ਇਹ ਪਸ਼ੂਆਂ ਨੂੰ ਦੁਬਾਰਾ ਦੇਖ ਸਕਦੇ ਹਾਂ। ਸੋ ਦੋਸਤੋ ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਨੂੰ ਦੇਖਿਆ, ਇਹਨਾਂ ਦਾ ਵੀਰਾਂ ਦਾ ਵੀ ਧੰਨਵਾਦ ਕਰੂੰਗਾ ਕਿ ਇਸ ਮੌਕੇ 'ਤੇ ਇਹਨਾਂ ਨੇ ਮੈਨੂੰ ਸੱਦਿਆ। ਅਤੇ ਇਹ ਵੀਡੀਓ ਦੋਸਤੋ ਉਮਰ ਭਰ ਲਈ, ਜਿੰਨਾ ਚਿਰ ਯੂਟਿਊਬ ਚੱਲਦਾ ਉਨਾ ਚਿਰ ਇਸ ਚੈਨਲ ਉੱਤੇ ਪਈ ਰਹੂਗੀ, ਇਹਨਾਂ ਦੀ ਦੋਸਤੀ ਦੀ ਇਹ ਮਿਸਾਲ ਬਣਦੀ ਰਹੂ। ਧੰਨਵਾਦ ਦੋਸਤੋ।